आगे बैठो बुढ़िया देख दिया नहीं रंग बरंगे जाते चुकने जगह जान निकल जाओ खराब हो जाए बंदे ही बंदे हो गए बंदे बुढ़िया ਇਹਦੀ ਹੈਗੀ ਤੇ ਹੁੰਦੀ ਕੋਣ ਜਵਾਨ ਹੁੰਦਿਆ ਤੈਨੂੰ ਆਪਣੇ ਹਿਸਾਬ ਨਾਲ ਮਜ਼ਾਕ ਨਾ ਬੋਲਣ ਦਿਓ ਉਹ ਤਾਂ ਦਊਂਗੇ ਤੁਸੀਂ ਇਹ ਭੈਣ ਜਮੂ ਵੱਡੇ ਗਲਤੀ ਮਾਰਨ ਲੱਗ ਪਏ ਮੇਰਾ ਕੰਮ ਛੱਡ ਜੂਗਾ ਕੋਈ ਫਾਇਦਾ ਨਹੀਂ ਨਾ ਮੈਂ ਨਹੀਂ ਸਕਦਾ ਮੈਂ ਜਿਹੜੀ ਜੋ ਆ ਜਾਵੇ ਹਾਂ ਹਾਂ ਉਹ ਖੜੀ ਹੈ ਜਿਹਦਾ ਬਾਬਾ ਜੀ ਆ ਕਿ ਬੜੀ ਤਾਕਤ ਦੀ ਬੜਾ ਅੱਜ ਦਿੱਤਾ ਸਰਕਾਰ ਨੇ ਨਹੀਂ ਇਹ ਸਮਾਂ ਕਿੱਥੇ ਹੋਇਆ ਉਹਨਾਂ 2 ਦਿਨ ਕਿੰਨੀ ਗਰਮੀ ਪਈ ਸੀ ਇੱਧਰ 2 ਦਿਨ ਦਿੱਤੇ ਸਿਰਫ 2 ਦਿਨ ਬੜੇ ਥੋੜੇ 2 ਬਦਾਮ ਜਾਈ ਚਾਹੀਦਾ ਉਹਦਾ ਸਮਾਂ ਦੇ 2 ਦਿਨ ਮੈਂ ਮੇਰਾ 2 ਦਿਨ ਕਿੱਦਾਂ ਆ ਸੀ ਆ ਕੱਲ ਤਾਂ ਮੈਂ ਦੇਖਿਆ ਮੈਂ 8 ਵਜੇ ਵਿੱਚ ਬਾਹਰ ਦੇ ਅੰਦਰ ਫਾਇਦਾ ਐਵੇਂ ਜ਼ੋਰ ਲਵਾਈ ਜਾਣਾ ਫਾਇਦਾ ਉਹ ਤਾਂ ਬੋਲਣ ਪਿਆ मैं यार कटिया जा कितने बजे तुम पता 5:30 बजे जब मौसम बिल्कुल हवा चली जाने लगी जितनी रखा हल्का हल्का अंधेरा कितने जवान शुरू हो गया फिर जाके अपने दुकान के उससे जब कपड़ा लाता जितनी कपड़ा लाया मैंने फिर बोली पता हाथों वाला बोली वो हकला वाले जो अभी